ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਕਰਾਂਗੇ, ਅੱਗੇ ਆਪਾਂ ਗੱਲ ਕੀਤੀ ਸੀ ਸੁੱਕੀ ਖੰਘ ਤੇ। ਹੁਣ ਕਰਾਂਗੇ ਆਪਾਂ ਵੀ ਜੇ ਕਿਸੇ ਨੂੰ ਰੇਸ਼ਾ ਵਾਲਾ ਪੈਂਦਾ ਹੈ, ਖੰਘ ਆਉਂਦੀ ਹੈ, ਜ਼ਿਆਦਾ ਬਲਗਮ ਬਣਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਇੱਕ ਵਾਰੀ ਮੇਰੀ ਭੈਣ ਬਿਮਾਰ ਹੋ ਗਈ ਤੇ ਅਸੀਂ ਉਹਨੂੰ ਲੁਧਿਆਣੇ ਲੈ ਕੇ ਉੱਠ ਗਏ। ਤੇ ਉੱਥੇ ਇੱਕ ਤਾਂ ਮਾਘ ਦਾ ਮਹੀਨਾ ਸੀ, ਇੱਕ ਬਾਰਿਸ਼ਾਂ ਬਹੁਤ ਪੈਂਦੀਆਂ ਸੀ ਤੇ ਉੱਥੇ ਭੀੜ ਇੰਨੀ ਸੀ ਤੇ ਕੋਈ ਮੰਜਾ ਨਹੀਂ ਸੀ ਆਉਂਦਾ, ਕੋਈ ਬੈੱਡ ਨਹੀਂ ਸੀ ਮਿਲਦਾ। ਅਸੀਂ ਉੱਥੇ ਨਾ ਪੌੜੀਆਂ ਦੇ ਉੱਪਰ ਥਾਂ ਸੀ ਚੌੜਾ ਜਿਹਾ, ਉੱਥੇ ਪਾਈ ਜਾਂਦੇ ਸੀ। ਅੱਛਾ, ਫਿਰ ਐ ਠੰਡ ਬਹੁਤ ਸੀ ਤੇ ਮੈਨੂੰ ਠੰਡ ਲੱਗ ਗਈ ਤੇ ਠੰਡ ਨਾਲ ਮੈਨੂੰ ਖੰਘ ਬਹੁਤ ਹੋ ਗਈ। ਇੰਨਾ ਇੰਨਾ ਰੇਸ਼ਾ ਬਣ ਗਿਆ ਵੀ ਬਲਗਮ ਬਹੁਤ ਬਣ ਗਈ। ਫਿਰ ਉੱਥੇ ਲੁਧਿਆਣੇ ਇੱਕ ਡਾਕਟਰ ਸੀਗਾ, ਮੈਂ ਬੀਪੀ ਦੀ ਦਵਾਈ ਉਹ ਤੋਂ ਲੈਂਦੀ ਸੀ, ਉਹਦੇ ਕੋਲ ਗਈ ਮੈਂ ਲੈਣ ਦਵਾਈ। ਤੇ ਉਹ ਆਦਾ ਕਿ ਤੁਹਾਨੂੰ ਉਹਨੇ ਖੰਘ ਦੀ ਦਵਾਈ ਦੇਤੀ, ਪਰ 8 ਦਿਨ ਮੈਂ ਖਾਂਦੀ ਰਹੀ, ਕੋਈ ਫਰਕ ਨਹੀਂ ਪਿਆ ਖੰਘ ਨੂੰ। ਫਿਰ ਮੈਂ ਉੱਥੇ ਹੀ ਮੁੰਡੇ ਨਾਲ ਲੈ ਕੇ ਗਈ ਦਵਾਈ ਲੈਣ, ਉਸੇ ਡਾਕਟਰ ਤੋਂ ਹੀ। ਮੈਨੂੰ ਐ ਸੀ ਵੀ ਉਹੀ ਹੈ ਮੇਰਾ ਡਾਕਟਰ, ਤਾਂ ਵੀ ਉਸੇ ਤੋਂ ਲਿਆਵਾਂ ਦਵਾਈ। ਉਹ ਤੋਂ ਮੈਂ ਦਵਾਈ ਲੈਣ ਗਈ ਤੇ ਉਹਨੇ ਫਿਰ ਚੈੱਕ ਕਰਿਆ, ਉਹਦਾ ਵੀ ਇਨਫੈਕਸ਼ਨ ਹੈ, ਖੰਘ 'ਚ ਇਨਫੈਕਸ਼ਨ ਹੁੰਦੀ ਹੈ ਤੇ ਵੀ ਹੌਲੀ ਹੌਲੀ ਠੀਕ ਹੋਊਗੀ। ਚਲੋ ਭਾਈ, 2 ਮਹੀਨੇ 2.5 ਉੱਥੇ ਅਸੀਂ ਰਹੀਆਂ। ਮੇਰੀ ਭੈਣ ਢਿੱਲੀ ਸੀ ਤੇ 2.5-3 ਮਹੀਨੇ ਜਦੋਂ ਉੱਥੇ ਰਹੀਆਂ ਤੇ ਮੇਰੀ ਖੰਘ ਨਾ ਹਟੀ। ਮੈਂ ਦੇਸੀ ਮੈਂ ਆਹ ਦੂਜਾ ਜਿਹੜੀਆਂ ਆਹ ਮਿੱਠੀਆਂ ਜਿਹੀਆਂ ਗੋਲੀਆਂ ਦਿੰਦੇ ਆ ਉਹ ਵੀ ਲਈਆਂ, ਹੋਰ ਬਹੁਤ ਦਵਾਈਆਂ ਖਾਧੀਆਂ, ਪਰ ਮੈਨੂੰ ਫਰਕ ਨਾ ਪਿਆ। ਇੰਨਾ ਰੇਸ਼ਾ ਨਿਕਲਿਆ ਕਰੇ, ਮੈਂ ਤਾਂ ਇੰਨੀ ਕਮਲੀ ਹੋ ਗਈ, ਇੰਨਾ ਮੈਂ ਤਾਂ ਬਾਹਲੀ ਔਖੀ ਹੋਵਾਂ। ਕਦੇ ਫਿਰ ਸਾਡੇ ਪ੍ਰਾਹੁਣੇ ਨੇ ਦਵਾਈ ਭੇਜੀ ਵੀ ਆਹ ਲੈ ਕੇ ਵੇਖ ਲਓ, ਉਹ ਵੀ ਲਈ, ਪਰ ਨਹੀਂ, ਕੋਈ ਫਰਕ ਨਹੀਂ ਪਿਆ। ਉਹ ਕਈ ਦਵਾਈਆਂ ਇਹ ਜਿਹੀਆਂ ਵੀ ਗਰਮ ਇੰਨੀਆਂ ਹੁੰਦੀਆਂ ਸੀ ਤੇ ਮੈਨੂੰ ਤੰਗ ਬਹੁਤ ਕਰਦੀਆਂ ਸੀ, ਫਿਰ ਬੀਪੀ ਵੱਧਦਾ ਸੀ। ਫਿਰ ਭਾਈ 2-2.5 ਮਹੀਨੇ ਬਸ ਉੱਥੇ ਐਂ ਕਰੀ ਗਈ, ਦਵਾਈ ਲਈ ਗਈ। ਜਦੋਂ ਉੱਥੇ ਲਈ ਗਈ ਦਵਾਈ ਤੇ ਨਹੀਂ ਫਰਕ ਪਿਆ ਕੋਈ, ਫਿਰ ਅਸੀਂ ਦੂਜਾ ਚੱਲ ਉਹਨੂੰ ਛੁੱਟੀ ਮਿਲ ਗਈ ਤੇ ਘਰੇ ਆ ਗਏ। ਜਦੋਂ ਘਰੇ ਆ ਕੇ ਤੇ 8-10 ਦਿਨਾਂ ਤੋਂ ਤੇ ਮੇਰੀ ਨਨਾਣ ਦੀਆਂ ਕੁੜੀਆਂ ਆਈਆਂ, ਮੇਰੀ ਭੈਣ ਦਾ ਪਤਾ ਲੈਣ। ਤੇ ਜਦੋਂ ਆਈਆਂ ਤੇ ਉਹ ਆਦੀਆਂ ਨਾ ਕੇ ਮੈਨੂੰ ਇੰਨੀ ਖੰਘ ਛਿੜੀ ਜਾਵੇ, ਵਾਧੂ ਰੇਸ਼ਾ ਨਿਕਲੇ। ਤੇ ਉਹ ਆਖਣ ਲੱਗੀ, ਮਾਮੀ ਤੈਨੂੰ ਤਾਂ ਖੰਘ ਬਾਹਲੀ ਹੈ, ਤੂੰ ਤਾਂ ਬਾਹਲੀ ਔਖੀ ਹੁੰਦੀ ਆ। ਮੈਂ ਆਖਿਆ ਮੈਨੂੰ ਤਾਂ ਭਾਈ 2.5-3 ਮਹੀਨੇ ਹੋ ਗਏ, ਮੈਂ ਤਾਂ ਬਾਹਲੀ ਦੁਖੀ ਹਾਂ। ਆਈ ਮੈਂ ਤਾਂ ਉੱਥੇ ਲੁਧਿਆਣੇ ਆਈ ਕੱਟ ਕੇ ਆਈ ਹਾਂ ਤੇ ਬਾਹਲਾ ਰੇਸ਼ਾ ਨਿਕਲ ਓਨਾ ਹੀ ਐਂ ਲੱਗਦਾ ਸੀ ਵੀ ਆਹ ਨਿਕਲ ਗਿਆ ਤੇ ਹੁਣ ਨਹੀਂ ਖੰਘ ਆਉਂਦੀ। ਹੁਣ ਪਤਾ ਨਹੀਂ ਰੇਸ਼ਾ ਜਦੋਂ ਬਣ ਲੱਗ ਜੇ ਫਿਰ ਐਵੇਂ ਬਣੀ ਜਾਂਦਾ, ਬਾਹਲਾ ਬਣਦਾ। ਪਰ ਮੈਨੂੰ ਤਾਂ ਰੇਸ਼ੇ ਦੀ ਖੰਘ ਕਦੇ ਲੱਗੀ ਹੀ ਨਹੀਂ ਸੀ, ਮੈਨੂੰ ਸੁੱਕੀ ਤਾਂ ਲੱਗ ਜਾਂਦੀ ਸੀ, ਮੈਨੂੰ ਰੇਸ਼ੇ ਵਾਲੀ ਨਹੀਂ ਲੱਗੀ ਕਦੇ। ਤੇ ਫਿਰ ਜਦੋਂ ਦੂਜਾ ਉੱਥੇ ਉਹ ਆਖਣ ਲੱਗੇ, ਜਾਂ ਮਾਮੀ ਇੱਕ ਤੈਨੂੰ ਅਸੀਂ ਨਾ ਦਵਾਈ, ਇੱਕ ਡਾਕਟਰ ਹੈ ਵੀ ਬਹੁਤ ਵਧੀਆ ਦਵਾਈ ਦਿੰਦਾ, ਉਹ ਨਾ ਊਂ ਅਸੀਂ ਵੀ ਲਈ ਹੈ ਦਵਾਈ, ਦੇਸੀ ਦਵਾਈ ਹੈ ਵੀ, ਉਹ ਤੁਲਸੀ ਦੇ ਪੱਤਿਆਂ ਦੀ ਬਣੀ ਵੀ ਹੈ ਦਵਾਈ। ਤੇ ਉਹ ਕਿ ਮੈਂ ਉਹ ਮੰਗਾ ਲਈ। ਮੈਂ ਆਖਿਆ ਮੈਂ ਕੀ ਤਾਂ ਮੰਗਾਊਂਗੀ, ਮੈਂ ਤਾਂ ਹੁਣ ਇੱਥੇ ਬੈਠੀ ਹਾਂ, ਮੇਰੀ ਭੈਣ ਤਾਂ ਢਿੱਲੀ ਹੈ, ਇਹਨੂੰ ਸੰਭਾਲਣਾ ਤੇ ਤੂੰ ਐਂ ਕਰੀ, ਤੂੰ ਹੁਣ ਤਾਂ ਆਪ ਹੀ ਘੱਲਦੀ ਦਵਾਈ ਕੁੜੀ ਨੂੰ। ਮੈਂ ਆਖਿਆ, ਉਹ ਆਦੀ ਹਾਂ ਮਾਮੀ ਮੈਂ ਤੈਨੂੰ ਦਵਾਈ ਭੇਜ ਦੂੰਗੀ। ਚਲੋ ਮੇਰਾ ਭਾਣਜਾ ਜਾਂਦਾ ਸੀ ਤੇ ਉਹਨੇ ਲੈ ਕੇ ਉਹਨੂੰ ਦੇ ਦਿੱਤੀ ਦਵਾਈ। ਮੈਂ ਕਿਹਾ ਫਿਰ ਸਾਨੂੰ ਪਤਾ ਲੱਗ ਜੂਗੀ ਕਿਹੜੀ ਦਵਾਈ ਹੈ, ਫਿਰ ਅਸੀਂ ਆਪੇ ਲੈ ਆਵਾਂਗੇ। ਫਿਰ ਭਾਈ ਉਹ ਦਵਾਈ ਮੈਂ ਵੇਚਾ, ਉਹਨੇ ਵਿਚਾਰੀ ਨੇ ਉਹ ਮੁੰਡੇ ਨੂੰ ਫੜਾਤੀ ਤੇ ਮੈਂ ਦੱਸਦੀ ਨਹੀਂ ਉਹਦਾ ਭਲਾ ਹੋ ਵਿਚਾਰੀ ਦਾ, ਤੇ ਮੈਨੂੰ ਤਾਂ ਆਰਾਮ ਆ ਗਿਆ। ਉਹ ਦਵਾਈ ਮੈਂ 2-3 ਵਾਰੀ ਉਹ ਦੋ ਢੱਕਣ ਕਰਕੇ ਕੋਸੇ ਪਾਣੀ ਨਾਲ ਲੈ ਲਿਆ ਕਰਾਂ। ਤੇ ਮੈਨੂੰ ਤਾਂ ਮੈਂ ਇੱਕ ਸੀਸੀ ਪੀਤੀ, ਫਿਰ ਉਹ ਇੱਕ ਹੋਰ ਮੰਗਾ ਲਈ। ਚੱਲ ਮੈਂ 2 ਸੀਸੀਆਂ ਪੀ ਲਈਆਂ ਤੇ ਮੈਂ ਤਾਂ ਜਮਾਂ ਟੱਲੀ ਬਣ ਗਈ। ਅੱਜ ਤੱਕ ਮੈਨੂੰ ਰੇਸ਼ੇ ਵਾਲੀ ਖੰਘ ਹੀ ਨਹੀਂ ਹੋਈ ਜਮਾਂ ਕਦੇ ਵੀ। ਸੁੱਕੀ ਤਾਂ ਜੇ ਹੋ ਜਾਂਦੀ ਹੈ, ਸੁੱਕੀ ਦਾ ਤਾਂ ਚੱਲ ਮੈਂ ਘਿਓ ਕੂਆ ਪਾ ਲੈ, ਨੱਕ 'ਚ ਵੀ ਪਾ ਲੈਂਦੀ ਹਾਂ, ਵੈਸੇ ਵੀ ਦੂਜਾ ਉਹ ਗਲਚੀ ਜਾਂਦਾ ਘਿਓ,
ਤੇ ਜਾਂ ਕਦੇ ਉਹ ਗੁੜ ਦੀ ਖੰਡ ਦੀ ਟੋਪੀ ਜੀ ਬਣਾ ਕੇ ਖਾ ਲਈ। ਤੇ ਬਸ ਉਹ ਮੈਂ ਤਾਂ ਕਈ ਵਾਰੀ ਮੈਂ ਤਾਂ ਚਾਹ 'ਚ ਘਿਓ ਪਾ ਕੇ ਪੀ ਲੈਂਦੀ, ਉਹਦੇ ਨਾਲ ਹੀ ਕੂੜਾ ਹੋ ਜਾਂਦਾ ਗਲ ਤੇ ਖੰਘ ਹਟ ਜਾਂਦੀ ਸੁੱਕੀ। ਜਾਂ ਕਾਲੀ ਮਿਰਚ ਕਦੇ ਮੂੰਹ 'ਚ ਪਾ ਲਈ। ਤੇ ਇਹ ਜਿਹੜੀ ਦਵਾਈ ਹੈ ਇਹ ਬਹੁਤ ਵਧੀਆ ਹੈ, ਦੇਸੀ ਦਵਾਈ। ਇਹ ਖਰਾਬ ਨਹੀਂ ਕਰਦੀ, ਵੀ ਨਾ ਹੀ ਕੋਈ ਇਹਦੇ ਨਾਲ ਅਲਰਜੀ ਹੋਣੀ ਹੈ ਜਾਂ ਕੋਈ ਇਨਫੈਕਸ਼ਨ ਹੋਣੀ ਹੈ ਇਹਦੇ ਨਾਲ। ਵੀ ਇਹ ਦੇਸੀ ਦਵਾਈ ਹੈ ਤੇ ਕੁਦਰਤੀ ਦਵਾਈਆਂ ਦੀ ਬਣੀ ਆ, ਕੁਦਰਤੀ ਹੋਏ ਬਣੀ ਵੀ ਹੈ ਇਹਨਾਂ ਚੀਜ਼ਾਂ ਦੀ। ਤੇ ਇਹਦਾ ਕੋਈ ਦਖਲਾ ਨਹੀਂ ਖਾਣ ਦਾ। ਜੇ ਤੁਹਾਨੂੰ ਕਿਸੇ ਨੂੰ ਹੋਵੇ ਤਾਂ ਤੁਸੀਂ ਵੀ ਵਰਤ ਸਕਦੇ ਆ। ਆਹ ਸ਼ੀਸ਼ੀ ਮੰਗਾ ਸਕਦੇ ਆ, ਆਹ ਸ਼ੀਸ਼ੀ ਆਹ ਦੇਖ ਲਓ, ਆਹ ਸ਼ੀਸ਼ੀ ਤੁਸੀਂ ਮੰਗਾ ਸਕਦੇ ਆ। ਆਹ ਦਵਾਈ ਹੈ, ਇਹ ਤੁਸੀਂ ਵਰਤ ਸਕਦੇ ਆ। ਇਹਦਾ ਨਾਂ ਹੈਗਾ ਜੋਸ਼, ਜੋਸ਼ ਦਸ਼ੰਦਾ ਇਹਦਾ ਨਾਂ ਹੈ। ਤੇ ਆਹ ਤੁਹਾਨੂੰ ਪੜ੍ਹ ਵੀ ਲਵੋਗੇ ਤੁਸੀਂ। ਤੇ ਆਵੇ ਆਹ ਤੁਲਸੀ ਦੇ ਪੱਤੇ ਬਣੇ ਆ ਇਹਦੇ ਤੇ ਇਹ ਬਹੁਤ ਵਧੀਆ ਦਵਾਈ ਹੈ। ਇਹ ਇੱਕ ਬੀਬੀ ਨੇ ਕਿਹਾ ਸੀ ਵੀ ਸਾਨੂੰ ਦੱਸਿਓ ਵੀ ਸਾਨੂੰ ਵਿਦੇਸ਼ੀ ਵਾਲੀ ਖੰਘ ਬਹੁਤ ਜ਼ਿਆਦਾ ਆਉਂਦੀ ਹੈ ਤੇ ਸਾਨੂੰ ਕੋਈ ਦੱਸਿਓ ਇਸ ਬਾਰੇ। ਤੇ ਆਹ ਦਵਾਈ ਹੈ ਇਹ ਤੁਸੀਂ ਮੰਗਾ ਸਕਦੇ ਆ। ਤੇ ਇਹ ਬਹੁਤ ਵਧੀਆ ਦਵਾਈ ਹੈ ਤੇ ਇਹਦੇ ਨਾਲ ਤੁਸੀਂ ਠੀਕ ਹੋ ਜਾਓਗੇ। ਤੇ ਇਹ ਤੁਸੀਂ ਦਵਾਈ ਵਰਤੋਗੇ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਨਾਲੇ ਦੇਸੀ ਦਵਾਈਆਂ ਕਿਹੜਾ ਖਰਾਬ ਕਰਦੀਆਂ, ਕੁਦਰਤੀ ਹੈ ਇਹ। ਤੇ ਚਲੋ, ਜੇ ਤੁਹਾਨੂੰ ਚੰਗਾ ਲੱਗੇ ਬਲੌਗ ਇਹ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਫਿਰ ਤਾਂ ਬਹੁਤ ਮੇਰਾ ਮਨ ਖੁਸ਼ ਹੁੰਦਾ। ਨਾਲ ਮੈਂ ਤੁਹਾਨੂੰ ਸੀਸਾਂ ਵੀ ਦਿੰਦੀ ਹਾਂ ਬਹੁਤ ਜ਼ਿਆਦਾ। ਤੇ ਤੁਹਾਨੂੰ ਤੰਦਰੁਸਤੀਆਂ ਰੱਖੇ। ਤੇ ਅੱਗੇ ਨੂੰ ਆਪਾਂ ਹੋਰ ਸੋਹਣੇ ਸੋਹਣੇ ਬਲੌਗ ਬਣਾਵਾਂਗੇ। ਵਧੀਆ ਤੁਹਾਨੂੰ ਨੁਸਖੇ ਦੱਸਿਆ ਕਰੂੰਗੀ, ਪਰ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਇੱਥੇ ਤੁਸੀਂ ਗਲਤ ਬੋਲੇ ਆ ਜਾਂ ਤੁਸੀਂ ਸਹੀ ਬੋਲੇ ਆ। ਜ਼ਰੂਰ ਮੈਨੂੰ ਦੱਸਿਆ ਕਰੋ। ਤੇ ਬੜੇ ਪਿਆਰੇ ਪਿਆਰੇ ਬੱਚੇ ਆ ਤੁਸੀਂ ਮੇਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।